ਸਾਡੀ ਸੁਣ ਲਓ ਪਰਾਵਾ ਐਫ ਆਈ ਆਰ ਤਾਂ ਇੱਕ ਨਾਰਮਲ ਗੱਲ ਹੈ ਐਫ ਆਈ ਆਰ ਤਾਂ ਉਦਾਂ ਹੀ ਹੋ ਜਾਂਦੀ ਨਹੀਂ ਕੱਟੀ ਗਈ ਫਿਰ ਨਹੀਂ ਹਜੇ ਤੱਕ ਕੱਟੀ ਨਹੀਂ ਤਾਂ ਉਸ ਦੇ ਉੱਤੇ ਜਿਹਦੇ ਤੋਂ ਅਸੀਂ ਪੀੜਤ ਹਾਂ ਉਸ ਦੇ ਉੱਤੇ ਹੱਤਿਆ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ ਬਿਆੰਤ ਕੌਰ ਨੇ ਇਸ ਮੁੰਡੇ ਨੂੰ ਜੋ ਇਸਦਾ ਪਤੀ ਸੀਗਾ ਲਵਪ੍ਰੀਤ ਸਿੰਘ ਉਸ ਨੂੰ ਮਰਨ ਲਈ ਮਜਬੂਰ ਕੀਤਾ ਹੈ लवप्रीत बेअंत कौर मामला लगातार उलझदा ही जा रहा है। लवप्रीत खुदकुशी मामले दे विच हुण तक पुलिस प्रशासन दे वल्लों FIR तक दर्ज नहीं की गई। एक महीने का समा होने वाला है पर इसके बावजूद भी पुलिस दे वल्लों लवप्रीत दे घरदियां दी गल ना सुनन करके अज रजवाड़ा ढाबे ते पिंड पद्धर दा इकट्ठ कीता गया है। प्रशासन नूं अपील की जाएगी कि FIR दर्ज की जाए। इस मौके ते लवप्रीत दे चाचा जी दे वल्लों दस्या गया कि लवप्रीत बेअंत मामले दे विच पुलिस ते दबाव बनाने की कोशिश की जाएगी ताकि बनती कार्रवाई की जाए। रजवाड़ा ढाबे ते इस समय पिंड वालियां दे नाल नाल होर भी कई नौजवानों दा ते पंजाब दे लोकां दा इकट्ठ देखण नूं मिल रहा है जिन्हां दे वल्लों ही अपील की जा रही है कि पुलिस प्रशासन FIR जरूर दर्ज करे। लड़की अपने सहुरे घर आत्महत्या कर जाती है तो विच रंडा से भी परचा दर्ज हो जाता पुलिस मिनट लाई है परचा दर्ज करने उन्होंने औरतों से जो उत्थे शामिल भी नहीं हुई तो उन्होंने लगता भी ये कुछ ज़्यादा ढिल बाकी जा रही है। हम प्रशासन की मांग हुई है कि परिवार तो चाहता प्रशासन की मंग तो यह है जी देखो हले प्रशासन पहली गल तो कार्रवाई करना चाहते ही नहीं जी स्थिति तो देख के पता लगता है उस स्थिति यह लगती है भी प्रशासन इस मसले को ढिले वास्ते दे विच रखना चाहता है। दूसरी गल असी इस आत्महत्या नहीं कह सकते आत्महत्या का मतलब होंगे भी अपने आप तो दुखी होकर आत्महत्या कर लेना जेकर असी किसी तो दुखी होकर किसी तो पीड़ित होकर हत्या करते हैं आत्महत्या करते हैं तो उस दे उत्ते जिहदे तो असी पीड़ित हाँ उस दे उत्ते हत्या का मामला दर्ज होना चाहिए जो कि सोशल मीडिया की चैटा तो भी पता लगता है तो होर गलों तो भी पता लगता है कि बेअंत कौर ने इस मुंडे नूं जो इसका पति सीगा लवप्रीत सिंह उस नूं मरन लई मजबूर कीता दे लई असी एक कमेटी बना के प्रशासन तो मंग करांगे क्योंकि SHO साहब नवे आए हैगे उन्हां दी निगाह जी केस लिया के तां साडा थाने लेवल ते मसला हल होऊ जे ना होया तां असी SSP साहब नूं बेनती करांगे कि इस परिवार नूं जो त्रासदी हुई हैगी चैट के आधार पर जो कार्रवाई बनती है वह करनी है। इस मसले के उत्ते आई जी की निगाह रखी हुई है आई जी इस मसले में NRI करते आई जी ने वो राय को देख रहे हैं ना अगर आपका कैम हो या गलबात हो गई कि परिवार को कई चीज़ की मांग की जा रही है जिस तरह परचा दर्ज किया जाए नहीं अगे चीज का भी तैयार किया अजे तक परिवार नाल राबता ही नहीं बनाया प्रशासन जदों कि यह मुद्दा इंटरनेशनल बनया हुआ है तो अपने जे आई जी चाहन तो वह मिनटा के 307 इस पर लागू बनती है तो वह करते नहीं चाहिए। अगला प्रोग्राम पहला अभी प्रशासन को बेनती करा 11 मैंबरी कमेटी सभी मिलेगी उस तो बाद अभी SSP साहब को मिलेंगे जो फिर भी हल ना हो फिर अगला साडा एजुटेशन किस तरह की एजुटेशन नहीं ये सारा कुछ लग रहा है पर उपरों की इशारा आता है क्योंकि विदेश की कुड़ी ने अपने वो करके मुंडे ने आत्महत्या की ये इंडिया से पहला केस हो सकता भी लीगल एडवाइस ले रही हो पुलिस इस मामले के अपना जो SHO तक या SSP नहीं मिले हो सकता भी लीगल एडवाइस करके भी उस कुड़ी के पीड़ित मुंडे ने क्योंकि कुड़ी विदेश बैठी हैगी मुंडा इतने सुसाइड कर गया
ਜਾਂ ਇਹਨੂੰ ਜਿਵੇਂ ਵੀ ਹੈਗਾ ਉਹ ਚੈਟ ਦੇ ਆਧਾਰ ਤੇ ਆਪਣੇ ਜੋ ਕਾਰਵਾਈ ਬਣਦੀ ਹੈ ਬਣਦੀ। ਸੱਤਾਧਾਰੀ ਦੇ ਅੱਗੇ ਰੋਲ ਨੂੰ ਕਿਵੇਂ ਦੇਖਣਾ? ਸੱਤਾਧਾਰੀ ਕੇਵਲ ਸਿੰਘ ਢਿੱਲੋਂ ਨੇ ਇੱਥੋਂ ਹਲਕਾ ਇੰਚਾਰਜ ਕੀਤਾ ਸੱਤਾਧਾਰੀ ਤੋਂ ਕਿ ਉਹਨਾਂ ਨੇ ਵੀ ਰਾਬਤਾ ਬਣਾਉਣ ਦੀ ਕੋਸ਼ਿਸ਼ ਕੀਤੀ, ਕੋਈ ਭਰੋਸਾ ਦਵਾਇਆ ਪਰਿਵਾਰ ਨੂੰ ਜਾਂ ਪਿੰਡ ਵਾਸੀਆਂ ਨੂੰ ਕਿ ਅਸੀਂ ਇਸ ਕੇਸ ਦੇ ਇਨਸਾਫ ਦਵਾਉਣਾ? ਅਸੀਂ ਕੇਵਲ ਸਿੰਘ ਢਿੱਲੋਂ ਨੂੰ ਨਹੀਂ ਮਿਲ ਸਕੇ, ਪਰ ਕੋਸ਼ਿਸ਼ ਆ ਸਾਡੀ ਬਹੁਤ ਜਲਦੀ, ਅਸੀਂ ਸਰਦਾਰ ਕੇਵਲ ਸਿੰਘ ਢਿੱਲੋਂ ਨੂੰ ਆਸ ਰੱਖਦੇ ਹਾਂ ਕਿ ਕਿਉਂਕਿ ਨਿਧੜਕ ਜਰਨੈਲ ਨੇ ਗੇ, ਸੱਤਾਧਾਰੀ ਪਾਰਟੀ 'ਚ ਬੈਠੇ ਨੇਗੇ, ਉਹ ਪਰਿਵਾਰ ਨੂੰ ਇਨਸਾਫ ਕਰਵਾਉਣ, ਕਾਫੀ ਜ਼ਿਆਦਾ ਆਸ ਆ ਸਾਨੂੰ ਸਰਦਾਰ ਢਿੱਲੋਂ। ਤੋਂ ਬੇਅੰਤ ਕੌਰ ਆ, ਅਸੀਂ ਤਾਂ ਪ੍ਰਸ਼ਾਸਨ ਤਾਂ ਪਹਿਲਾਂ ਹੀ ਕਰ ਦੇਣਾ ਚਾਹੀਦਾ ਕਿ ਉਦਣੀ ਇਹ ਰਿਪੋਰਟ ਵੀ ਹੋਣੀ ਚਾਹੀਦੀ ਸੀ ਉਹ ਕੁੜੀ ਨੂੰ, ਅਤੇ 176 ਦੀ ਕਾਰਵਾਈ ਤਾਂ ਉਦਣੀ ਹੋ ਜਾਣੀ ਚਾਹੀਦੀ ਸੀ। ਜਿਹੜਾ ਪਰਚੇ ਦੇ ਵਿੱਚ ਵਾਧਾ ਹੋਣਾ ਸੀ ਉਹ ਬਾਅਦ ਦੇ ਵਿੱਚ ਵਾਧਾ ਹੋਈ ਜਾਂਦਾ, ਜੋ ਜੋ ਪਰੂਫ ਮਿਲੀ ਦੇ ਹੁਣ ਤਾਂ ਪਰੂਫ ਵੀ ਕੋਈ ਕਸਰ ਨਹੀਂ ਰਹੀ ਕਿਸੇ ਪਰੂਫ ਦੀ ਵੀ ਨਾ ਮਿਲਿਆ ਹੋਵੇ ਜਾਂ ਮੁੰਡਿਆਂ ਵੱਲੋਂ। ਅਤੇ ਪਰ ਪਤਾ ਨਹੀਂ ਲੱਗਦਾ ਵੀ ਕਿਉਂ ਪ੍ਰਸ਼ਾਸਨ ਸੁੱਤਾ ਪਿਆ, ਵੀ ਕਾਹਲੇ ਵਾਸਤੇ ਪਿਆ, ਪਤਾ ਨਹੀਂ ਕੀ ਗੱਲ ਹੈ, ਸਮਝ ਤੋਂ ਬਾਹਰ ਆ ਗੱਲ ਦੀ ਕਹਾਣੀ ਨਹੀਂ। ਇੱਕ ਮਹੀਨੇ ਦੇ ਲਗਭਗ ਹੋ ਗਿਆ ਪਰਿਵਾਰ ਨੂੰ ਭਰਕਦੇ ਫਿਰਦੇ ਨੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿਸਾਨ ਯੂਨੀਅਨ ਵੱਲੋਂ ਸਾਡਾ ਸਾਥ ਆ ਪੂਰਾ, ਸਾਡੀ ਮੀਟਿੰਗ ਵੀ ਹੋਈ ਆ, ਸਾਡੀ 8 ਮੈਂਬਰੀ ਕਮੇਟੀ ਬਣੀ ਹੋਈ ਆ ਧਨੌਲਾ ਇਕਾਈ ਦੀ, ਅਸੀਂ ਪਹਿਲਾਂ ਬਣਾਈ ਆ, ਸਾਨੂੰ ਉਹਨਾਂ ਨੇ ਮਤਲਬ ਹਿੰਦੀ ਜੀ ਨੇ ਕਿਹਾ ਸੀ ਸਾਡਾ ਸਾਥ ਦਿਓ, ਅਸੀਂ ਕਿਹਾ ਪੂਰੀ ਜਾਂਦੀ, ਅਸੀਂ ਆਪਦੀ ਕਮੇਟੀ ਬਣਾ ਲਈ, ਸਾਡੀ 8 ਮੈਂਬਰੀ ਕਮੇਟੀ ਬਣੀ ਹੋਈ ਹੈ। ਅਸੀਂ ਕਿਤੇ ਵੀ ਜਾਣਾ ਪੈ ਜਾਵੇ, ਕਿਤੇ ਵੀ ਸਾਨੂੰ ਘਰ ਵੱਢਣਾ ਪੈ ਜਾਵੇ, ਅਸੀਂ ਜਿੰਨਾ ਵੀ ਸਾਨੂੰ ਘੱਟ ਕਰਨਾ ਪੈ ਜਾਵੇ ਵੱਲੋਂ ਅਸੀਂ ਜਮ੍ਹਾਂ ਇਹਨਾਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜਿੱਥੇ ਵੀ ਸਾਨੂੰ ਕਹਿਣਗੇ ਕੋਈ ਵੀ ਗੱਲ SSP 'ਤੇ ਜਾਣਾ ਪੈ ਜਾਵੇ, ਨਹੀਂ SSP ਕਰਦਾ ਜਾਂ ਥਾਣੇ ਦਾ ਨਹੀਂ ਕਰਦਾ, ਥਾਣੇ ਵਾਲੇ ਜਾਂ ਆਪਣੇ CI ਪੁਲਿਸ ਵਾਲੇ ਨਹੀਂ ਕਰਦੇ, ਅਸੀਂ ਥਾਣਾ ਘੇਰ ਕੇ ਤਿਆਰ ਹਾਂ, ਪਰਿਵਾਰ ਦਾ ਸਾਥ ਦੇਵਾਂਗੇ। SSP 'ਤੇ ਜਾਣਾ SSP 'ਤੇ ਜਾਵਾਂਗੇ, ਸਾਨੂੰ ਸੜਕਾਂ ਤੱਕ ਵੀ ਘੇਰਨਾ ਪਿਆ, ਅਸੀਂ ਸੜਕਾਂ ਵੀ ਘੇਰਾਂਗੇ, ਪਰ ਅਸੀਂ ਸਾਫ ਲੈ ਕੇ ਆਵਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ। ਬਈ ਇਹੀ ਗੱਲ ਕਰਦੇ ਹਾਂ ਵੀ ਜਿਹੜੇ ਭਰਾ ਹਜੇ ਵੀ ਘਰਾਂ 'ਚ ਬੈਠੇ ਠੱਗੀ ਖਾ ਕੇ ਸਾਹਮਣੇ ਨਹੀਂ ਆਉਂਦੇ, ਪਰ ਉਹ ਸਾਰੇ ਸਾਹਮਣੇ ਆ, ਉਹ ਸੰਗਣ ਤਾਂ ਉਹ ਲੋਕ ਬਸ਼ਰਮੀ ਤਾਂ ਉਹ ਲੋਕ ਮੰਨਣ ਜਿਨ੍ਹਾਂ ਨੇ ਠੱਗੀ ਮਾਰੀ ਆ। ਤੁਸੀਂ ਤਾਂ ਭਰਾਵੋ ਠੱਗੀ ਖਾ ਕੇ ਵੀ ਜੇ ਅੰਦਰ ਵੜੋਗੇ ਨਾ, ਜੇ ਤੁਸੀਂ ਤਾਂ ਠੱਗੇ ਗਏ, ਹੋਰ ਪਤਾ ਨੀ ਕਿੰਨੇ ਪਰਿਵਾਰ ਇੱਥੇ ਠੱਗੇ ਜਾਣੇ ਆ। ਤਾਂ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਵੀ ਬਾਈ ਬਣਦਾ ਵੱਧ ਤੋਂ ਵੱਧ ਆਓ। ਹਾਂ, ਬਾਕੀ ਅਸੀਂ ਬਣਾ ਕੇ ਜਿਹੜਾ ਆਪਾਂ ਹਨਾ ਡੇਟ ਦੱਸਾਂਗੇ ਕਿੱਥੇ ਕੱਟ ਰੱਖਣਾ, ਉੱਥੇ ਜ਼ਰੂਰ ਪਹੁੰਚੋ, ਬਿਨਾਂ ਆਈਲੈਟਸ ਵਾਲੇ ਕਿਨਸਾਨੀਅਤ ਤੌਰ ਤੇ ਪਹੁੰਚੋ, ਕੋਈ ਜ਼ਰੂਰੀ ਨਹੀਂ ਇਕੱਲੇ ਹਨਾ। ਤੇ ਬਾਕੀ ਆਪਾਂ ਸਾਰਾ ਜ਼ੋਰ ਲਾ ਦਾਂਗੇ, ਤੁਸੀਂ ਪ੍ਰੋਗਰਾਮ ਲਿਖੋ ਸਹੀ, ਆਪ ਤੁਹਾਨੂੰ ਅੰਦਰ ਅਸੀਂ ਦਿਖਾਉਣੇ ਆ ਜੋ ਕਿਵੇਂ ਲੋਕ ਇਕੱਠੇ ਹੋਏ ਆ। ਆਜੋ ਜੀ, ਕਹਿੰਦਾ ਨਾਮ ਆਪ ਜੀ ਤੁਹਾਡੀ ਜਮਾਨਤ ਕਰਨ ਦਾ ਕਰਦਾ ਨੀ ਹੈਗਾ, ਉਹ ਕਹਿੰਦਾ ਮੈਂ ਆਪਣੇ ਆਪ ਨੂੰ ਕੇਸ ਪਾ ਕਰਾਂ, ਮੇਰੀ ਜਮਾਨਤ ਕਰੋ। ਉਹਨਾਂ ਦੀ ਜਮਾਨਤ ਨਹੀਂ ਕੀਤੀ ਮੇਰੀ, ਮੈਂ ਡਾਕਟਰ ਸਪੀਕਰ ਕੋਲ ਕੀਤੀ। ਇੱਕ ਤਾਂ ਮੈਂ ਆਪਣੇ ਪੰਜਾਬੀ 'ਚ ਦੱਸ ਦੇਵਾਂ, ਜਦੋਂ ਵੀ ਸ਼ਰਾਬ ਦਾ ਵਰਤਿਆ ਹੁੰਦਾ ਹੈ ਉਹ ਸ਼ਰਾਬ ਦੇ ਵੱਧ ਤੁਹਾਡੇ ਕੋਲ ਭੱਠੀ ਬਣੀ ਜਾਊਗੀ, ਜਾਂ ਕੋਈ ਢੋਕੀ ਜਾਂ ਕੋਈ ਹੋਰ ਸਮਾਨ ਬਰਾਮਦ ਕਰਕੇ ਦੇਰ ਪੱਕਾ ਦਿੰਦੇ ਹੈ।